देखो ये तो एक्सक्यूज लैन वाली गल है, इदा के बच्चे बेचारे नशे से भी लगे ने, तो ये तो नशा बेचने भी एक्सक्यूज दे लैंदे, लोग खाते हैं तो मैं बेचदा। उन्होंने घेर लिया भी गड्डिया की चैकिंग होंगी जो देखते हैं तो अच्छा भी करमजीत है तो नाल दी नाल भेज देंगे, वो कहते पापा बड़ी चढ़ाई है। मेरे तो किसी तरह की कोई पाबंदी नहीं सी, कोई इस तरह की कोई साढ़े कोई डांग नहीं सी वरदी के तुसी आ बनना। बापू का हुण तक पिछले 7-8 साल तक यही कहते रहे कि जे पढ़ाई दे विच मन लाउंदा हुण पटवारी बनया होना सी। उहदा भी मेरे घरदे नूं खौफ सीगा, आही करना जे तू ना कीता ते तेरे तो नलायक गंदी औलाद ही कोई नहीं है। मेरी तो उन्होंने तो यह भी नहीं पता सी बेचारे नूं भी कि मैं कि क्लास च पढ़ता कॉलेज दे विच, पर मैं कहना भी मैं उन्होंने अनपढ़ नहीं कहूँगा क्योंकि वह आप अनपढ़ होने के नाते मैनूं जिन्हें कॉलेज लाइफ दिखाती मैं कहना भी वह बहुत पढ़े लिखे सी। दिमाग नहीं है तेरा, और चो वर्स्ट ना देखो, ये वर्स्ट की है, चो बेस्ट लो, ये बेस्ट की है, और बेस्ट से काम करो। देखो जी क्लास जी मर्जी हो, मैं तो मिडल तो भी थले वाली फैमिली तो आया हुआ। मैं जो बच्चों का एक्सप्रेशन देखता मेरे ख्याल उन्होंने तो तोहफा ही मिले हुआ। जिन्हें एक सब्जेक्ट चो ला लेंगे मेरे तो सारे चो नहीं आती सी। हाँ जो तू क्रिकेट खेल रहे हैं तो अपने जिंदगी का बेस्ट टाइम क्रिकेट दे रहे हैं, तो शाम को मैच भी तेरी इन विकटा जरूर होनी चाहिए। सत श्रीकाल जी, मैं थोड़ा अपना मैंडी तो असी गल कर रहे हैं अज स्टार कास्ट सन ऑफ मनजीत सिंह नाल। सत श्रीकाल जी, सत श्रीकाल मैंडी जी, की हाल है? ठीक वधिया, तुसी सुनाओ? ग्रेट बहुत अच्छा जी। अच्छा तुहानू भी सारे सत श्रीकाल जी। सत श्रीकाल जी भाई, की हाल चाल तुहाडा? बहुत वधिया जी। इस फिल्म दे विच तुहाडा करैक्टर की है? वैसे ट्रेलर तो सारे नूं पता लग गया जी कि फादर सन की फैमिली की कहानी है, बेटी भी है साडी, बहुत अच्छा उन्हें रोल किया तानिया ने, परिवार है, मैं परिवार का मुखी हाँ, हैड ऑफ द फैमिली, छोटी जी फैमिली है, तो एक जिम्मेवार हैड ऑफ द फैमिली जो रोल प्ले करता अपने परिवार लिए, वो मैं फिल्म च रोल प्ले किया। ना पुत सारा कुछ ही भूल जा, हुन ना तू बस मैथ से जोर देना। देखो जी कॉमिक भी है और संजीदा भी है। अच्छा। और ये फिल्म भी बड़ी खूबसूरत है जी, क्योंकि ये मतलब रिश्तों की फिल्म है यार। मैं ते मुंडे ने जान सकाई पई है यार, यही मेरे वाले संगीत सम्राट दा हाल है, कहंदा कि मैं तबला बजाना सीखना है, एहजा प्रिंडा वांगू चमेड़िया नूं ये भी भुल गया हुण तबला गोल हुंदा कि चौरस। जिहड़े अजकल मतलब रिश्तियां तों दूर हो रहे ने लोग, क्योंकि पहली गल तां बच्चा ही एक अद्धा हुंदा, ना मासी रहणी अगे, ना भूआ रहणी है, है ना, ना चाचा ताया रहना, क्योंकि एक एक बच्चा होंगे। सो रिश्ते बाकी लोग इदां दे हो गए कि रिश्तियां तों दूर होंदे, इकल्लापन ज़्यादा महसूस करते हैं, जां कुछ इदां दी इह स्टोरी साडी इदां दी है कि असीं बच्चों नूं थोप रहे होंदे कुछ भी तू नहीं इदां आ पढ़ाई कर, ते बच्चे दा कितें होर रुझान होंदा, इन्हां गल्लां बातां नूं दर्शाउंदी है। पर मैं इह सन ऑफ मनजीत सिंह, इह फालतू चीज़ है, छड्ड पढ़ाई ते जोर दे, आ जिहड़े भज्जी धोनी पढ़दा ना इन्हां चों किसे ने बीए नहीं पास कीती, हर इन्हां दे ड्राइवर सारे एमए पास ने। अज कल दा जिहड़ा दौर है कॉमेडी फिल्म दा दौर है, तो तुसीं कंटेंट बेस्ड सिनेमा दे रहे हो तां इस फिल्म दे विच तां तुहानूं की लगदा है रिस्क नहीं हैगा? इक सर दौर कदें भी उत्तों नहीं डिगदा, दौर पैदा करना पैंदा हुंदा, कॉमेडी भी दौर आपां ही पैदा कीता सी, कैरियन चिट्टा बनी लाला लाला हो गई सी सारे पास। सो मनजी ने, सरदार मनमोहन सिंह ने फैमिली ड्रामा का दौर पैदा किया सी, है ना जी, इदां ही हुण विच एक अपने कल्चर बेस्ड फिल्मों का दौर चलिया सी, दौर हमेशा पैदा किया जाता है। रिस्क तो होंगे जी, पर जो कोई वधिया प्रोडक्ट बनता तो लोग लाइक करते हैं, जिदा अरदास बहुत लोगों ने प्यार दिता जी, वो भी एक ट्रैक तो हट के फिल्म सी, पर लोगों ने इन्ना मड़ा मोही प्यार दिता, वो एक सामने योग फिल्म बन गई पंजाबियों के लिए। सन ऑफ मनजीत सिंह के नाल हालांकि असी कोशिश पहलों कर चुके हैं और कामयाब हो चुके हैं, अरदास फिल्म जिहड़ी साडी सी वह कॉन्टेंट ड्रिवन फिल्म सीगी, सो असी उहदी अगली कड़ी जिहड़ी उहनूं छूण जा रहे हुण, उस तो नैक्सट लैवल की गल कर रहे हैं, इहदे विच तुसीं देखोगे कि कॉन्टेंट हीरो होएगा और ये फिल्म जिहड़ी एक दौर पैदा करेगी, कि वह उदों भी कॉमेडी का, क्योंकि पंजाब दे विच हमेशा कॉमेडी कभी भी खत्म नहीं होंगी जी, वैसे भी जिंदगी जो कदम हादसे ठाठे खत्म नहीं होने चाहिए, जो हादसे खत्म हो गए तो जिंदगी खत्म होगी, और चाहे जिन्नी मर्जी फिल्म पर जी एक वधिया फिल्म वखरे जोनर की होगी वो चलूगी चलेगी। अच्छा, ये ट्रेलर भी पता लगता, तुम देख लो भी हर बच्चे बच्चे की जुबान से सन ऑफ मनजीत सिंह का नाँ है। कर रहे हैं सर, मैं पैर फटदा जी, 80% नंबर लैके आएगा जी मुंडा मेरा। नहीं आप बहुत इंपोर्टेंट गल है, क्योंकि जेकर अजकल आप गाण की भी गल करिए ਤਾਂ ਜੇ ਨੋਰਮਲ ਆਪਾਂ ਪੰਜਾਬੀ ਸਿਨੇਮਾ ਦੀ ਗੱਲ ਕਰੀਏ ਤਾਂ ਆਪਾਂ ਨੋਰਮਲੀ ਜਦੋਂ ਆਪਾਂ ਸਿੰਗਰਸ ਨਾਲ ਮਿਲਦੇ ਹਾਂ ਉਹ ਕਹਿੰਦੇ ਜੀ ਜੋ ਲੋਕ ਸੁਣਦੇ ਆਪਾਂ ਤਾਂ ਉਹੀ ਗਾਉਂਦੇ ਹਾਂ, ਚਾਹੇ ਹਥਿਆਰ ਹੋ ਗਏ ਚਾਹੇ ਹੋ ਗਏ, ਤੁਹਾਡੀ ਗੱਲ 'ਚ ਮੈਨੂੰ ਬਹੁਤ ਦਮ ਲੱਗਿਆ ਇਸ ਕਰਕੇ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਆਪਣੇ ਜਿਹੜੇ ਮੇਨ ਸਟੇਕ ਹੋਲਡਰਸ ਨੇ, ਪ੍ਰੋਡਿਊਸਰਸ ਨੇ, ਡਾਇਰੈਕਟਰਸ ਨੇ, ਐਕਟਰਸ ਨੇ, ਇਹ ਉਹਨਾਂ 'ਤੇ ਡਿਪੈਂਡ ਕਰਦਾ ਕਿ ਆਪਾਂ ਲੋਕਾਂ ਨੂੰ ਕੀ ਦਿਖਾਉਣਾ ਅਤੇ ਕੀ ਚੱਲਣਾ। ਦੇਖੋ ਇਹ ਤਾਂ ਐਕਸਕਿਊਜ਼ ਲੈਣ ਵਾਲੀ ਗੱਲ ਹੈ, ਇੱਦਾਂ ਦੇ ਬੱਚੇ ਵਿਚਾਰੇ ਨਸ਼ੇ 'ਤੇ ਵੀ ਲੱਗੇ ਨੇ, ਅਤੇ ਇਹ ਤਾਂ ਨਸ਼ਾ ਵੇਚਣ ਨਾਲ ਵੀ ਐਕਸਕਿਊਜ਼ ਦੇ ਲੈਂਦੇ, ਲੋਕ ਖਾਂਦੇ ਆ ਅਤੇ ਮੈਂ ਵੇਚਦਾ, ਮੈਂ ਕਿਹੜਾ ਉੱਦਾਂ ਵੇਚਦਾ, ਇਹ ਤਾਂ ਕੋਈ ਐਕਸਕਿਊਜ਼ ਨਹੀਂ ਹੈ। ਤੁਹਾਡਾ ਜਿਹੜਾ ਕਲਾਕਾਰ ਹੈ ਉਹਦਾ ਫਰਜ਼ ਹੈ ਕਿ ਚੰਗੀ ਚੀਜ਼ ਸਰਵ ਕਰੇ, ਅਸੀਂ ਚੰਗੇ ਕੇਟਰ ਬਣਨਾ ਕਿ ਅਸੀਂ ਚੰਗੀ ਚੀਜ਼ ਕੇਟਰ ਕਰੀਏ ਲੋਕਾਂ ਨੂੰ, ਰਾਈਟ।
ਤੇ ਜੇ ਅਸੀਂ ਕਹੀਏ ਵੀ ਗੰਦ ਤਾਂ ਲੋਕੀ ਖਾਂਦੇ ਅਸੀਂ ਤਾਂ ਹੀ ਵੇਚਦੇ ਹਾਂ ਤੇ ਫਿਰ ਠੀਕ ਹੈ ਨਾ, ਫਿਰ ਤਾਂ ਅਸੀਂ ਜਵਾਬ ਦੇ ਹੀ ਨਹੀਂ ਕਿਸੇ ਦੇ। ਅੱਛਾ ਗੁਰਪ੍ਰੀਤ ਜੀ, ਮੈਨੂੰ ਥੋੜ੍ਹਾ ਆਪਣੇ ਤੁਸੀਂ ਚਾਈਲਡਹੁੱਡ ਬਾਰੇ ਦੱਸੋ, ਤੁਹਾਡੇ ਜਿਹੜੇ ਪੇਰੈਂਟਸ ਸੀਗੇ ਉਹ ਤੁਹਾਨੂੰ ਕੀ ਬਣਾਉਣਾ ਚਾਹੁੰਦੇ ਸੀ? ਦੇਖੋ, ਪੇਰੈਂਟਸ ਮੈਨੂੰ ਉਹੀ ਬਣਾਉਣਾ ਚਾਹੁੰਦੇ ਸੀ ਜੋ ਮੈਂ ਬਣਨਾ ਚਾਹੁੰਦਾ। ਉਹ ਮੇਰੇ 'ਤੇ ਕਿਸੇ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਸੀ, ਕੋਈ ਇਸ ਤਰ੍ਹਾਂ ਦੀ ਕੋਈ ਸਾਡੇ 'ਤੇ ਕੋਈ ਡਾਂਗ ਨਹੀਂ ਸੀ ਵਰਦੀ ਕਿ ਤੁਸੀਂ ਆਹ ਬਣਨਾ, ਪਰ ਉਹ ਇਸ ਗੱਲ ਦੀ ਡਾਂਗ ਜ਼ਰੂਰ ਵਰਦੀ ਸੀ ਵੀ ਕੁਛ ਬਣਨਾ। ਅੱਛਾ, ਉਹਦੇ 'ਚ ਇਹ ਸੀਗਾ ਕਿ ਮਿਹਨਤ ਨਾ ਕਿਤੇ ਮੈਂ ਕਮੀ ਕਰ ਜਾਵਾਂ ਕੋਈ, ਫਿਰ ਇੱਕ ਬੇਸਿਕ ਜਿਹੜੀ ਪੜ੍ਹਾਈ ਹੈ ਮੈਂ ਉਹ ਵੀ ਨਾ ਕਿਤੇ ਛੱਡ ਜਾਵਾਂ, ਉਹਦਾ ਵੀ ਮੇਰੇ ਘਰਦਿਆਂ ਨੂੰ ਖੌਫ ਸੀਗਾ। ਦੂਜਾ, ਉਹਨਾਂ ਨੂੰ ਪਤਾ ਸੀਗਾ ਕਿ ਕੁਛ ਇੰਨੇ ਜੋਗਾ ਕਰ ਜਾਈਏ ਕਿ ਕੱਲ੍ਹ ਮੈਂ ਰੋਟੀ ਜੋਗਾ ਹੋ ਜਾਵਾਂ। ਪਰ ਉਹਨਾਂ ਨੇ ਕੁਛ ਮੇਰੇ 'ਤੇ ਥੋਪਿਆ ਨਹੀਂ ਸੀ ਕਿ ਤੂੰ ਆਹੀ ਕਰਨਾ, ਜੇ ਤੂੰ ਨਾ ਕੀਤਾ ਤਾਂ ਤੇਰੇ ਤੋਂ ਨਲਾਇਕ ਗੰਦੀ ਔਲਾਦ ਹੀ ਕੋਈ ਨਹੀਂ ਹੈਗੀ, ਜੋ ਅਸੀਂ ਅਕਸਰ ਘਰਾਂ 'ਚ ਬੱਚਿਆਂ ਨੂੰ ਕਹਿ ਦਿੰਦੇ ਹਾਂ ਵੀ ਤੇਰੇ ਜੈਸਾ ਘਟੀਆ ਤੋਂ ਬੱਚਾ ਕੋਈ ਹੋਗਾ ਨਹੀਂ, ਤੇਰੇ ਕੋਲ ਅਕਲ ਨਹੀਂ ਹੈ, ਤੇਰੇ ਕੋਲ ਦਿਮਾਗ ਨਹੀਂ ਹੈ ਤੇਰਾ। ਅਸੀਂ ਆਪ ਕਹਿ ਕਹਿ ਕੇ ਬੱਚੇ ਨੂੰ ਖੋਤਾ ਬਣਾ ਦਿੰਦੇ ਹਾਂ, ਉਹਨੂੰ ਲੱਗਣ ਲੱਗ ਪੈਂਦਾ ਮੇਰਾ ਦਿਮਾਗ ਨਹੀਂ ਹੈਗਾ। ਅਸੀਂ ਡੱਲ ਕਹਿ ਕੇ ਡੱਫਰ ਕਹਿ ਕੇ ਆਪਣੇ ਬੱਚੇ ਦੀ ਗ੍ਰੇਡਿੰਗ ਕਰ ਦਿੰਦੇ ਹਾਂ ਕਿ ਤੂੰ ਡੱਲ ਹੈ, ਤੂੰ ਡੱਫਰ ਹੈ। ਸੋ ਇਹ ਬਹੁਤ ਘਟੀਆ ਕੰਮ ਹੈ, ਆਪਣੇ ਬੱਚੇ ਨੂੰ ਸਮਝਣਾ, ਉਹਦੇ ਨਾਲ ਗੱਲ ਕਰਨੀ, ਉਹਦੇ 'ਚੋਂ ਵਰਸਟ ਨਾ ਦੇਖੋ, ਇਹਦੇ 'ਚ ਵਰਸਟ ਕੀ ਹੈ, ਉਹਦੇ 'ਚੋਂ ਬੈਸਟ ਲੱਭੋ, ਇਹਦੇ 'ਚ ਬੈਸਟ ਕੀ ਹੈ, ਉਹਦੇ ਬੈਸਟ 'ਤੇ ਕੰਮ ਕਰੋ। ਪਾਪਾ ਇਹ ਮੇਰਾ ਫੇਵਰੇਟ ਬੈਟ ਹੈ, ਕੋਚ ਨੇ ਮੈਨੂੰ ਦਿੱਤਾ ਸੀ, ਇਹਦੇ ਨਾਲ ਮੈਂ 8 ਸੈਂਚਰੀਆਂ ਮਾਰੀਆਂ ਪਾਪਾ। ਮਾਰ ਲਈਆਂ ਜਿਹੜੀਆਂ ਸੈਂਚਰੀਆਂ ਮਾਰਨੀਆਂ ਸੀ, ਹੁਣ ਤੂੰ ਪੜ੍ਹਾਈ 'ਚ ਸੈਂਚਰੀਆਂ ਮਾਰੇਗਾ, ਪਿੱਛੇ ਜਾ। ਬਾਪੂ ਦਾ ਹੁਣ ਤੱਕ ਪਿਛਲੇ 7-8 ਸਾਲਾਂ ਤੱਕ ਇਹੀ ਕਹਿੰਦੇ ਰਹੇ ਕਿ ਜੇ ਪੜ੍ਹਾਈ ਦੇ ਵਿੱਚ ਮਨ ਲਾਉਂਦਾ ਹੁਣ ਪਟਵਾਰੀ ਬਣਿਆ ਹੋਣਾ ਸੀ, ਅਤੇ ਪਰ ਹੁਣ ਖੁਸ਼ ਨੇ ਜੀ, ਵਧੀਆ ਲਾਈਨ ਪਕੜੀ ਹੈ ਮੁੰਡੇ ਨੇ। ਤਾਂ ਤੁਸੀਂ ਫਿਰ ਕਿਸ ਤਰ੍ਹਾਂ ਉਹਨਾਂ ਨੂੰ ਕਨਵਿੰਸ ਕੀਤਾ ਕਿ ਯੂ ਹੈਵ ਟੂ ਬਿਕਮ ਐਨ ਐਕਟਰ? ਦੇਖੋ, ਮੇਰੀ ਤਾਂ ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਵਿਚਾਰਿਆਂ ਨੂੰ ਵੀ ਕਿ ਮੈਂ ਕਿਹੜੀ ਕਲਾਸ 'ਚ ਪੜ੍ਹਦਾ ਕਾਲਜ ਦੇ ਵਿੱਚ, ਅਤੇ ਪਰ ਇੰਨੇ ਭੋਲੇ ਭਾਲੇ ਮੇਰੇ ਪੇਰੈਂਟਸ ਸੀਗੇ ਕਿਉਂਕਿ ਅਨਪੜ੍ਹ ਵੀ ਸੀਗੇ, ਪਰ ਮੈਂ ਕਹਿੰਦਾ ਵੀ ਮੈਂ ਉਹਨਾਂ ਨੂੰ ਅਨਪੜ੍ਹ ਨਹੀਂ ਕਹੂੰਗਾ ਕਿਉਂਕਿ ਉਹ ਆਪ ਅਨਪੜ੍ਹ ਹੋਣ ਦੇ ਨਾਤੇ ਮੈਨੂੰ ਜਿਹਨੇ ਕਾਲਜ ਲਾਈਫ ਦਿਖਾਤੀ, ਮੈਂ ਕਹਿੰਦਾ ਵੀ ਉਹ ਬਹੁਤ ਪੜ੍ਹੇ ਲਿਖੇ ਸੀਗੇ, ਪੜ੍ਹੇ ਲਿਖੇ ਨੇ, ਅਤੇ ਔਰ ਉਹਨਾਂ ਦੀਆਂ ਜਿਹੜੀਆਂ ਅਸੀਸਾਂ ਨੇ ਉਹ ਮੈਨੂੰ ਲੱਗੀਆਂ ਨੇ ਜੀ, ਉਹਨਾਂ ਦੀਆਂ ਦੁਆਵਾਂ ਲੱਗੀਆਂ ਨੇ ਜੀ, ਅੱਜ ਇਸ ਪੱਧਰ 'ਤੇ ਪਹੁੰਚਿਆ। ਅਤੇ ਬਾਕੀ ਬੰਦੇ ਦੇ ਅੰਦਰ ਹੋਣਾ ਚਾਹੀਦਾ ਜੀ ਜਜ਼ਬਾ, ਉਹ ਜ਼ਰੂਰ ਅਚੀਵ ਕਰਦਾ, ਕਿਉਂਕਿ ਉਹਨਾਂ ਨੂੰ ਸੀਗਾ ਵੀ ਪੜ੍ਹ ਲਏ, ਮੈਂ ਪੜ੍ਹਦਾ ਵੀ ਸੀਗਾ ਪਰ ਨਾਲ ਨਾਲ ਇਹ ਵੀ ਕੰਮ ਕਰਦਾ ਸੀ, ਅਤੇ ਪੜ੍ਹਾਈ ਦੇ ਦੌਰਾਨ ਵੀ ਮੈਂ ਨਿੱਕੇ ਮੋਟੇ ਸ਼ੋਅ ਲਾਉਂਦਾ ਹੁੰਦਾ ਸੀਗਾ, ਅਤੇ ਉਦੋਂ ਵੀ ਮੈਂ ਘਰਦਿਆਂ ਨੂੰ ਕੁਛ ਨਾ ਕੁਛ ਲਿਆ ਕੇ ਦਿੰਦਾ ਸੀ ਵੀ ਤੁਹਾਡਾ ਪਟਵਾਰੀ ਅਜੇ ਲੱਗਿਆ ਨਹੀਂ, ਪਹਿਲਾਂ ਦੋਨੋਂ ਕਮਾਈ ਕਰਕੇ ਲੱਗ ਗਏ। ਕਿੱਥੇ ਬੇਟਾ ਇੰਨੇ ਦਿਨਾਂ ਤੋਂ, ਪ੍ਰੈਕਟਿਸ ਤਾਂ ਵੀ ਨਹੀਂ ਆ ਰਹੀ? ਕ੍ਰਿਕਟ ਖੇਡਣ ਦਾ ਦਿਲ ਜਾ ਨਹੀਂ ਕਰਦਾ। ਦਿਲ ਨਹੀਂ ਕਰਦਾ? ਇੱਥੇ ਗਰਾਊਂਡ ਕੀ ਕਰ ਰਹੇ? ਨੋਰਮਲੀ ਜਿੱਦਾਂ ਪੇਰੈਂਟਸ ਹੁੰਦੇ ਨੇ ਆਪਣੇ, ਕਿਉਂਕਿ ਜਿਹੜੇ ਮਿਡਲ ਕਲਾਸ ਫੈਮਿਲੀਜ਼ ਹੁੰਦੀਆਂ ਨੇ ਉਹਨਾਂ ਦੀ ਇੱਕ ਮੈਂਟੈਲਿਟੀ ਆ ਹੁੰਦੀ ਹੈ ਕਿ ਸਾਡਾ ਬੱਚਾ ਇੱਕ ਬੇਸਿਕ ਐਜੂਕੇਸ਼ਨ ਲੈ ਕੇ, ਜਿੱਦਾਂ ਮੰਨ ਲਓ ਇੰਜੀਨੀਅਰਿੰਗ ਕਰਕੇ ਜਾਂ ਮੇ ਬੀ ਡਾਕਟਰੀ ਕਰਕੇ, MBBS ਕਰਕੇ, ਤਾਂ ਐਟਲੀਸਟ ਉਹਦਾ ਫਿਊਚਰ ਜਿਹੜਾ ਹੈ ਉਹ ਰਿਸਕ ਫਰੀ ਹੋ ਜਾਵੇ, ਹੈ ਨਾ? ਉਹ ਗੱਲ ਹੈ। ਪਰ ਤੁਸੀਂ ਸੋਚਦੇ ਹੋ ਕਿ ਹਰ ਕੋਈ ਬੰਦਾ ਜੋ ਆਪਣਾ ਪੈਸ਼ਨ ਫੋਲੋ ਕਰੇ, ਮੰਨ ਲਓ ਕਿਸੇ ਨੇ ਕ੍ਰਿਕਟਰ ਬਣਨਾ ਹੈ, ਕਿਸੇ ਨੇ ਐਕਟਰ ਬਣਨਾ ਹੈ, ਠੀਕ ਹੈ, ਉਹਦੇ ਵੱਲ ਹੀ ਜ਼ੋਰ ਲਾਵੇ ਤਾਂ ਹੀ ਵੁੱਡ ਬੀ ਸਕਸੈਸਫੁਲ, ਜਾਂ ਇੱਕ ਰਿਸਕ ਨਹੀਂ ਹੈਗਾ ਇਹਦੇ ਵਿੱਚ? ਦੇਖੋ, ਮਿਹਨਤ ਤਾਂ ਕਹਿੰਦੇ ਨਾ ਵੀ ਧੰਨੇ ਭਗਤ ਨੇ ਪੱਥਰ ਜਿਉਂ ਰੱਬ ਪਾਲਿਆ ਸੀ, ਮਿਹਨਤ ਤਾਂ ਇੱਕ ਐਸੀ ਪੌੜੀ ਹੈ ਜਿਹਦਾ ਆਖਰੀ ਡੰਡਾ ਤੁਹਾਡੀ ਮੰਜ਼ਿਲ ਹੀ ਹੈ, ਇਹ ਕੋਈ ਸ਼ੱਕ। ਸਾਡੀ ਮਿਹਨਤ 'ਚ ਕਈ ਵਾਰੀ ਕਮੀ ਹੁੰਦੀ ਹੈ, ਅਸੀਂ ਕਹਿ ਦਿੰਦੇ ਹਾਂ ਮੈਂ ਮਿਹਨਤ ਤਾਂ ਬੜੀ ਕੀਤੀ, ਕਈ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਮਿਹਨਤ ਤਾਂ ਸਾਰਾ ਦਿਨ ਮਜ਼ਦੂਰ ਵੀ ਕਰਦੇ ਨੇ, ਹੈ ਨਾ, ਸਾਰਾ ਦਿਨ ਇੱਟਾਂ ਢੋਂਦੇ ਨੇ, ਅਤੇ ਉਹਨਾਂ ਦਾ ਟਾਰਗੇਟ ਇਹੀ ਨਾ ਵੀ ਮੈਂ ਸਾਰਾ ਦਿਨ ਇੱਟਾਂ ਢੋਣੀਆਂ, ਸ਼ਾਮ ਨੂੰ ਮੈਨੂੰ 200 ਰੁਪਈਆ 250 ਚਾਹੀਦਾ, ਉਹਨੂੰ ਮਿਲ ਜਾਂਦਾ, ਉਹਦਾ ਟਾਰਗੇਟ ਹੀ ਉਹ ਹੈ। ਉਹ ਹੋਰ ਕੁਛ ਟਾਰਗੇਟ ਕਰਕੇ ਮਿਹਨਤ ਕਰੇ ਉਹਨੂੰ ਉਹ ਵੀ ਮਿਲ ਜਾਏਗਾ। ਜੇ ਇੱਕ ਵਿਚਾਰਾ ਰਿਕਸ਼ਾ ਪੁੱਲਰ ਟਾਰਗੇਟ ਇਹ ਕਰਦਾ ਕਿ ਸ਼ਾਮ ਨੂੰ ਰੁਪਈਆ 300 ਬਣਨਾ ਚਾਹੀਦਾ ਜਾਂ 400 ਬਣਨਾ ਚਾਹੀਦਾ, ਉਹ ਬਣਾ ਲਿਆਂਦਾ, ਆਪਣਾ ਟਾਰਗੇਟ ਅਚੀਵ ਕਰ ਰਿਹਾ ਕਿਉਂਕਿ ਮਿਹਨਤ ਹੀ ਉਹਦੇ 'ਤੇ ਕਰ ਰਿਹਾ। ਤੁਹਾਡਾ ਪੁਆਇੰਟ ਹੈ ਕਿ ਬੇਸਿਕਲੀ ਆਪਣੇ ਟਾਰਗੇਟ ਜਿਹੜੇ ਨੇ ਉਹ ਹਾਈ ਹੋਣੇ ਚਾਹੀਦੇ ਨੇ? ਨਹੀਂ, ਹਾਈ ਲੋ ਮੈਨੂੰ ਨਹੀਂ ਪਤਾ, ਸੈੱਟ ਟਾਰਗੇਟ ਹੋਣਾ ਚਾਹੀਦਾ ਕਿ ਮੈਂ ਕਰਨਾ ਕੀ ਹੈ, ਉਹਦੇ 'ਤੇ ਤੁਹਾਡਾ ਫੋਕਸ ਹੋਣਾ ਚਾਹੀਦਾ। ਮੈਂ ਨਹੀਂ ਕਹਿੰਦਾ ਇਕੱਲੇ ਹਾਈ ਟਾਰਗੇਟ ਰੱਖੋ, ਹਾਈ ਟਾਰਗੇਟ ਤੁਹਾਨੂੰ ਕਈ ਵਾਰੀ ਜ਼ਿੰਦਗੀ ਦੇ ਵਿੱਚ ਕੋਈ ਹਰਾਸਮੈਂਟ ਵੀ ਦੇ ਸਕਦੇ ਨੇ। ਆਪਣੇ ਟੈਲੈਂਟ ਮੁਤਾਬਕ, ਆਪਣੀ ਕੈਪੈਸਿਟੀ ਮੁਤਾਬਕ ਆਪਣਾ ਟਾਰਗੇਟ ਰੱਖੋ। ਕਹਿੰਦੇ ਫਸਟ ਡਿਜ਼ਰਵ ਦੈਨ ਡਿਜ਼ਾਇਰ, ਨਾਲੋਂ ਜਾਨਵਰ ਚੰਗੇ ਹੁੰਦੇ ਨੇ, ਸਮਝਾਈਏ ਸਮਝ ਜਾਂਦੇ, ਸਿਖਾਈਏ ਸਿੱਖ ਜਾਂਦੇ। ਦੇਖੋ ਜੀ, ਕਲਾਸ ਜਿਹੜੀ ਮਰਜ਼ੀ ਹੋਵੇ, ਮੈਂ ਤਾਂ ਮਿਡਲ ਤੋਂ ਵੀ ਥੱਲੇ ਵਾਲੀ ਫੈਮਿਲੀ ਤੋਂ ਆਇਆ ਹੋਇਆ, ਠੀਕ ਹੈ, ਪਰ ਜਦੋਂ ਬੰਦੇ ਦਾ ਪੈਸ਼ਨ ਹੁੰਦਾ ਨਾ, ਕਹਿੰਦੇ ਉਹ ਜਦੋਂ ਇੱਕ ਬੰਦੇ ਆ ਜਿਹੜੇ ਪਹਾੜਾਂ ਦੇ ਰੁੱਖ ਮੋੜ ਦਿੰਦੇ ਆ, ਦਰਿਆਵਾਂ ਦੇ ਰੁੱਖ ਮੋੜ ਦਿੰਦੇ, ਬੰਦੇ ਹੀ ਹੁੰਦੇ ਨੇ ਉਹ, ਅਤੇ ਬੰਦੇ 'ਚ ਜਜ਼ਬਾ ਹੋਣਾ ਚਾਹੀਦਾ, ਕੋਈ ਵੀ ਚੀਜ਼ ਮੁਸ਼ਕਲ ਨਹੀਂ ਲੱਗਦੀ ਤੁਹਾਨੂੰ, ਹਰ ਇੱਕ ਚੀਜ਼ ਆਸਾਨ ਹੋ ਜਾਂਦੀ ਜਦੋਂ ਤੁਹਾਡਾ ਇੱਕ ਟਾਰਗੇਟ ਹੋਵੇ ਨਾ ਵੀ ਮੈਂ ਉੱਥੇ ਪਹੁੰਚਣਾ ਤਾਂ ਪਹੁੰਚਦਾ। ਤੁਸੀਂ ਕਿੱਦਾਂ ਦੇ ਪੇਰੈਂਟਸ ਆਪਣੇ ਬੱਚਿਆਂ ਲਈ? ਮੇਰੇ ਖਿਆਲ ਨਾਲ, ਮੈਂ ਜੋ ਬੱਚਿਆਂ ਦਾ ਐਕਸਪ੍ਰੈਸ਼ਨ ਦੇਖਦਾ, ਮੇਰੇ ਖਿਆਲ ਨਾਲ ਉਹਨਾਂ ਨੂੰ ਤਾਂ ਤੋਹਫਾ ਹੀ ਮਿਲਿਆ ਹੋਇਆ ਮੈਂ, ਕਿਉਂਕਿ ਮੈਂ ਕਿਸੇ ਵੀ ਤਰ੍ਹਾਂ ਬੱਚਿਆਂ ਦੇ ਉੱਤੇ ਕਦੇ ਕੋਈ ਮਤਲਬ ਜ਼ਬਰਦਸਤੀ ਚੀਜ਼
ਇਹਦਾ ਨੁਕਸਾਨ ਕੀ ਹੈ, ਤੇਰੇ ਫਿਊਚਰ 'ਚ ਇਹਦਾ ਕੀ ਨੁਕਸਾਨ ਹੋਏਗਾ, ਔਰ ਕਿਹੜਾ ਕੰਮ ਕਰਨਾ ਹੈ ਉਹ ਮੈਂ ਉਹ ਵੀ ਕਨਵਿਕਸ਼ਨ ਨਾਲ ਸਮਝਾਉਂਦਾ ਕਿ ਕਿਉਂ ਤੈਨੂੰ ਕਰਨਾ ਚਾਹੀਦਾ, ਇਹਦਾ ਤੈਨੂੰ ਕੀ ਫਾਇਦਾ ਹੋ ਸਕਦਾ। ਬੱਚਾ ਕਨਵਿਕਸ਼ਨ ਦੇ ਨਾਲ ਬਹੁਤ ਜਲਦੀ ਸਮਝਦਾ, ਜਦੋਂ ਚੀਜ਼ ਤੁਸੀਂ ਚੰਗੀ ਤਰ੍ਹਾਂ ਕਨਵਿੰਸ ਕਰਦੇ ਹੋ ਬੱਚੇ ਨੂੰ, ਤੇ ਜਦੋਂ ਥੋਪ ਦਿੰਦੇ ਹੋ ਉਦੋਂ ਤੁਸੀਂ ਉੱਤੇ ਲੱਤ ਤਾਂ ਦਿੱਤਾ, ਉਹਦੇ ਜਿੱਦਣ ਦਿਲ ਕਰੇਗਾ ਚੱਕ ਕੇ ਪਰੇ ਮਾਰੇਗਾ ਸਾਰਾ ਕੁਛ। ਹੁਣ ਪੜ੍ਹਦਾ ਹੀ ਆ ਜਿੰਨਾ ਮੈਂ ਪੜ੍ਹ ਸਕਦਾ, ਪੜ੍ਹਦਾ ਹੀ ਆ। ਅਹਿਸਾਨ ਕੀਤਾ ਮੇਰੇ ਤੇ ਤੂੰ, ਅਹਿਸਾਨ ਹੀ ਤਾਂ ਕੀਤਾ, ਕਿੱਥੇ ਮੈਂ ਭੱਜੀ ਯੁਵਰਾਜ ਧੋਨੀ ਬਣਨਾ ਸੀਗਾ, ਪਰ ਹੁਣ ਬਣ ਜਾਣਾ ਕਲਰਕ, ਤੁਹਾਨੂੰ ਤੇ ਸਕੂਲ ਨੂੰ ਖੁਸ਼ ਕਰਨ ਲਈ। ਮੈਂ ਮੈਨੂੰ ਤਾਂ ਵਧੀਆ ਲੱਗਦਾ ਜੀ ਮੈਂ, ਪਰ ਮੇਰੇ ਬੱਚੇ ਯਾਦ ਕਰ ਸਕਦੇ ਨੇ, ਪਰ ਮੈਨੂੰ ਇਹ ਹੈ ਕਿ ਮੈਂ ਬੱਚਿਆਂ 'ਤੇ ਕਦੇ ਉਹਨਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ, ਉਹਨਾਂ ਦੇ ਮੰਮਾ ਨੂੰ ਆਉਂਦਾ ਵੀ ਤੂੰ ਨੰਬਰ ਨਹੀਂ ਲਏ ਇੰਨੇ, ਫਲਾਣਾ ਨਹੀਂ ਲਏ। ਮੈਂ ਉਹਨੂੰ ਕਹਿਣਾ ਹੁੰਦਾ ਵੀ ਜਿੰਨੇ ਇਹ ਇੱਕ ਸਬਜੈਕਟ 'ਚੋਂ ਲੈ ਲੈਂਦੇ, ਮੇਰੇ ਤੋਂ ਸਾਰਿਆਂ 'ਚੋਂ ਨਹੀਂ ਆਉਂਦੀ ਸੀ ਇਹਦੇ, ਵੀ ਕੋਈ ਨਹੀਂ, ਜਿਵੇਂ ਉਹਨਾਂ ਨੂੰ ਜੀ ਕਰਦਾ ਜਿਵੇਂ ਕਰਨਗੇ ਉਹ ਠੀਕ ਹੈ। ਅੱਛਾ, ਤੁਹਾਡੇ ਬੱਚੇ ਦੇ ਡ੍ਰੀਮਸ ਕੀ ਨੇ? ਉਹ ਆਪਣੇ ਡ੍ਰੀਮਸ ਫੋਲੋ ਕਰ ਰਹੇ ਨੇ ਜੀ। ਮੇਰੀ ਬੇਟੀ ਪ੍ਰੋਡਕਟ ਡਿਜ਼ਾਈਨਰ ਬਣਨਾ ਚਾਹੁੰਦੀ ਸੀ, ਤੇ ਪ੍ਰੋਡਕਟ ਡਿਜ਼ਾਈਨਰ ਉਹਨੇ ਆਪਣਾ ਸਟੱਡੀ ਸ਼ੁਰੂ ਕਰਤੀ ਹੈ ਜੀ ਉਹਦੇ 'ਤੇ, ਅਤੇ ਬੇਟਾ ਮੇਰਾ ਕ੍ਰਿਕਟ ਖੇਡਦਾ ਜੀ, ਔਰ ਉਹਨੂੰ ਮੈਂ ਕਦੇ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਨਹੀਂ ਵੀ ਤੇਰੇ 90% ਵਧੀਆ, ਉਹਦੀ ਮਾਤਾ ਵੀ ਮਾਂ ਵੀ ਅਗਰ ਉਹਦੀ ਕਹਿੰਦੀ ਹੈ ਤਾਂ ਮੇਰੀ ਇਸ ਗੱਲੋਂ ਲੜਾਈ ਹੋ ਜਾਂਦੀ ਕਿ ਵਧੀਆ ਸੋਹਣੇ ਮਾਰਕਸ ਆਉਣੇ ਚਾਹੀਦੇ ਨੇ, ਬਟ ਇੰਨੇ ਪਰਸੈਂਟ ਹੋਣੇ ਚਾਹੀਦੇ ਜ਼ਰੂਰੀ ਨਹੀਂ। ਹਾਂ, ਜੇ ਤੂੰ ਕ੍ਰਿਕਟ ਖੇਡ ਰਿਹਾ ਤੂੰ ਆਪਣੇ ਜ਼ਿੰਦਗੀ ਦਾ ਬੈਸਟ ਟਾਈਮ ਕ੍ਰਿਕਟ ਨੂੰ ਦੇ ਰਿਹਾ, ਅਤੇ ਸ਼ਾਮ ਨੂੰ ਮੈਚ ਵਿੱਚ ਤੇਰੀਆਂ ਇੰਨੀਆਂ ਵਿਕਟਾਂ ਜ਼ਰੂਰ ਹੋਣੀਆਂ ਚਾਹੀਦੀਆਂ, ਔਰ ਇੰਨੇ ਸਕੋਰ ਜ਼ਰੂਰ ਹੋਣੇ ਚਾਹੀਦੇ। ਨਾ ਹੋਣ ਤੇਰੇ ਐਫਰਟਸ, ਤੇਰਾ ਕੋਚ ਕਹੇ ਕਿ ਇਹਨੇ ਬਹੁਤ ਵਧੀਆ ਖੇਡਿਆ, ਐਫਰਟਸ ਬਹੁਤ ਸੋਹਣੇ ਲਾਏ, ਉਹ ਉੱਥੋਂ ਨਹੀਂ ਮੈਂ ਕਮੀ ਫਰਾਨ ਦਿਆਂਗਾ। ਬਾਕੀ ਕੋਈ ਵੱਡੇ ਨੂੰ ਤਾਂ ਇਹ ਸੀ ਪਹਿਲਾਂ IAS ਬਣਾ, ਹੁਣ ਜਦੋਂ ਦਾ ਕਈ ਵਾਰੀ ਇਹ ਹੁੰਦਾ ਨਾ ਬੱਚਾ ਦੇਖ ਦੇਖ ਕੇ ਵੀ ਜਦੋਂ ਲੋਕ ਜਦੋਂ ਕਿਤੇ ਗੱਡੀ ਦੇ ਵਿੱਚ ਬੈਠੇ ਹੁੰਦੇ ਇਕੱਠੇ ਫੈਮਿਲੀ ਨਾਲ ਜਾ ਰਹੇ ਹੁੰਦੇ, ਕੋਈ ਪੁਲਿਸ ਨਾਕਾ ਉਹਨਾਂ ਨੇ ਘੇਰ ਲਿਆ ਵੀ ਗੱਡੀਆਂ ਦੀ ਚੈਕਿੰਗ ਹੁੰਦੀ, ਜਦੋਂ ਦੇਖਦੇ ਨੇ ਤਾਂ ਅੱਛਾ ਵੀ ਕਰਮਜੀਤ ਹੈ, ਅਤੇ ਉਹ ਨਾਲ ਦੇ ਨਾਲ ਭੇਜ ਦਿੰਦੇ, ਉਹ ਕਹਿੰਦੇ ਪਾਪਾ ਬੜੀ ਚੜ੍ਹਾਈ ਹੈ। ਹੁਣ ਕਲਾਕਾਰ ਨੂੰ ਲੋਕ ਇੰਨਾ ਪਿਆਰ ਕਰਦੇ ਨੇ ਜੀ, ਅਸੀਂ ਭਾਵੇਂ ਫੀਮ ਦਾ ਡਰੰਮ ਰੱਖੀ ਬੈਠੇ ਹੋਈਏ ਗੱਡੀ 'ਚ ਤਾਂ ਵੀ ਸਾਨੂੰ ਐਂ ਲੰਘਾ ਦਿੰਦੇ ਨੇ, ਕਿਉਂਕਿ ਇੰਨਾ ਪਿਆਰ ਕਰਦੇ ਆ ਲੋਕ। ਮੇਰੇ ਖਿਆਲ 'ਚ ਉਸੇ ਕਰਕੇ ਤੁਹਾਡੇ 'ਤੇ ਰਿਸਪੋਂਸੀਬਿਲਟੀ ਹੋਰ ਵੱਧ ਜਾਂਦੀ ਹੈ ਕਿ ਤੁਸੀਂ ਉਹ ਫੀਮ ਦਾ ਡਰੰਮ ਨਹੀਂ ਰੱਖੇ। ਬਿਲਕੁਲ, ਕਿ ਸਾਡੇ ਮਤਲਬ ਜ਼ਿੰਮੇਵਾਰੀ ਵਾਕਈ ਹੁੰਦੀ ਹੈ ਜੀ, ਕਿਉਂਕਿ ਲੋਕ ਇੰਨਾ ਪਿਆਰ ਕਰਨ ਵਾਲੇ ਆ ਤਾਂ ਤੁਹਾਡੇ ਵੀ ਕੁਛ ਫਰਜ਼ ਬਣਦੇ ਕਿ ਉਹਨਾਂ ਨੂੰ ਅਸੀਂ ਉਦੋਂ ਦੁੱਗਣਾ ਦੇਈਏ। ਤਾਂ ਤੁਸੀਂ ਕਿੱਦਾਂ ਸਪੋਰਟ ਕਰ ਰਹੇ ਹੋ ਉਹਨਾਂ ਨੂੰ ਕਿ ਤੁਹਾਡਾ ਜੇ ਵੱਡਾ ਬੇਟਾ IAS ਬਣਨਾ ਚਾਹੁੰਦਾ? ਨਹੀਂ ਬਿਲਕੁਲ, ਉਹਨੂੰ ਕਿਹਾ ਵੀ ਤੂੰ ਪੜ੍ਹ ਜਿੰਨਾ ਮਰਜ਼ੀ, ਮੈਂ ਤਾਂ ਹਰ ਇੱਕ ਤਰ੍ਹਾਂ ਦੀ ਤੈਨੂੰ ਕੋਚਿੰਗ ਦਵਾ ਸਕਦਾ, ਅਤੇ ਜੇ ਤੇਰਾ ਕੋਈ ਹੋਰ ਪੈਸ਼ਨ ਹੈ ਉੱਧਰ ਵੀ, ਹੁਣ ਉਹਨੂੰ ਥੋੜ੍ਹਾ ਜਿਹਾ ਫਿਲਮਾਂ ਵੱਲ ਜ਼ਿਆਦਾ ਉਹਦਾ ਰੁਝਾਨ ਹੈਗਾ, ਡਾਇਰੈਕਸ਼ਨ ਵੱਲ ਜ਼ਿਆਦਾ, ਕਿਉਂਕਿ ਉਹਨੂੰ ਇਹਦੇ ਮੇਰੇ ਨਾਲੋਂ ਵੱਧ ਨੌਲੇਜ ਹੈ ਉਹਨੂੰ, ਟੈਕਨੀਕਲ ਜਿਹੜੀ ਨੌਲੇਜ ਹੈ। ਅਤੇ ਮੈਂ ਕਿਹਾ ਵੀ ਜੇ ਜਿਵੇਂ ਤੇਰਾ ਜੇ ਤੂੰ IAS ਬਣਨਾ ਤਾਂ ਉੱਧਰ ਵੀ ਹੋ ਜਾਂਦਾ, ਜੇ ਇੱਧਰ ਬਣਨਾ ਤਾਂ ਜਿਵੇਂ ਤੇਰੀ ਮਰਜ਼ੀ ਹੈ, ਜਿਵੇਂ ਤੂੰ ਕੰਫਰਟੇਬਲ ਹੈ, ਜਿਵੇਂ ਤੂੰ ਖੁਸ਼ ਚਾਹੁੰਦਾ ਉਵੇਂ। ਲੋਕਾਂ ਕੋਲੋਂ ਜ਼ਲੀਲ ਹੋ ਕੇ ਕਰਜ਼ੇ ਫੜਦਾ ਮੈਂ, ਬੇਇੱਜ਼ਤ ਹੋ ਕੇ ਸਿਰਫ ਤੇਰੀ ਪੜ੍ਹਾਈ ਪਿੱਛੇ। ਬਗੇ ਸਾਹਿਬ, 10,000 ਦੀ ਹੋਰ ਲੋੜ ਪੈ ਗਈ ਸੀ। ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕ। ਗੁਰਪ੍ਰੀਤ ਜੀ, ਬੈਕ ਆਪਾਂ ਪ੍ਰੋਜੈਕਟ ਵੱਲ ਆਈਏ, ਸਨ ਆਫ ਮਨਜੀਤ ਸਿੰਘ ਵੱਲ। ਤਾਂ ਮੈਨੂੰ ਇੰਨਾ ਦੱਸੋ ਕਿ ਤੁਹਾਡੀ, ਕਿਉਂਕਿ ਤੁਸੀਂ ਅੱਜ ਪ੍ਰੈਜੈਂਟੇਸ਼ਨ 'ਚ ਹੈਲਪ ਕੀਤੀ ਹੈ, ਪ੍ਰੋਜੈਕਟ ਡਿਜ਼ਾਈਨ 'ਚ ਹੈਲਪ ਕੀਤੀ ਜੀ, ਸੋ ਦਿਸ ਇਜ਼ ਯੂਅਰ ਫਸਟ ਪ੍ਰੋਜੈਕਟ ਜਿਹਦੇ 'ਚ ਤੁਸੀਂ ਇਹ ਕੀਤਾ, ਜਾਂ ਤੁਸੀਂ ਪਹਿਲਾਂ ਵੀ ਕਾਫੀ ਸਾਰੇ ਪ੍ਰੋਜੈਕਟ 'ਚ ਡਿਜ਼ਾਈਨ ਕੀਤੇ? ਨਹੀਂ, ਪਹਿਲਾਂ ਮੈਂ ਇੱਕ ਫਿਲਮ ਪ੍ਰੋਡਿਊਸ ਵੀ ਕੀਤੀ ਸੀ, ਉਹ ਵੀ ਆਪਾਂ ਆਪ ਡਿਜ਼ਾਈਨ ਕੀਤੀ ਸੀ ਫਿਲਮ, ਪ੍ਰੈਜੈਂਟੇਸ਼ਨ ਮੇਰੀ ਹੋਈ ਸੀ ਉਹ ਵੀ ਭਾਜੀਨ ਪ੍ਰੋਬਲਮ। ਅੱਛਾ, ਉਹ ਕਾਮੇਡੀ ਸੀ, ਉਹ ਮੈਂ ਅਕਸ਼ੇ ਕੁਮਾਰ ਨਾਲ ਰਲ ਕੇ ਫਿਲਮ ਕੀਤੀ ਸੀ। ਠੀਕ ਹੈ, ਅਤੇ ਇਹ ਵਿਸ਼ਾ ਇੱਦਾਂ ਦਾ ਸੀ, ਇਹ ਮੇਰਾ ਆਪਣਾ ਅਰਦਾਸ ਵਿੱਚ ਵੀ ਕਿਤੇ ਨਾ ਕਿਤੇ ਗਿੱਪੀ ਦੇ ਨਾਲ ਮੇਰੀ ਕੰਸੈਂਟ ਸੀ ਵੀ ਹਾਂ ਰਲ ਕੇ ਆਪਾਂ ਇੱਦਾਂ ਦੀ ਫਿਲਮ ਬਣਾਈਏ, ਤਾਂ ਹੀ ਉਹ ਫਿਲਮ ਬਣੀ ਸੀ। ਬਟ ਉਹ ਫੋਕਸ ਔਰ ਜਿਹੜਾ ਹੈਗਾ ਸੀ, ਜਿਹੜਾ ਇਨੀਸ਼ੀਏਟਿਵ ਸੀ, ਉਹ ਗਿੱਪੀ ਦਾ ਸੀ। ਅੱਛਾ, ਇਹ 100% ਮੇਰੇ ਰੂਹ 'ਚੋਂ ਨਿਕਲੀ ਫਿਲਮ ਜਿਹੜੀ ਆਪਾਂ ਇਹ ਸਨ ਆਫ ਮਨਜੀਤ ਸਿੰਘ ਬਣਾਈ, ਜਿਹੜੀ 12 ਅਕਤੂਬਰ ਨੂੰ ਸਿਨੇਮੇ 'ਚ ਲੱਗ ਰਹੀ ਹੈ। ਠੀਕ ਹੈ ਜੀ। ਅੱਛਾ, ਹੁਣ ਮੈਨੂੰ ਥੋੜ੍ਹਾ ਜਿਹਾ ਇੰਨਾ ਦੱਸੋ ਕਿ ਜਪਜੀ ਖਹਿਰਾ ਨਾਲ ਔਰ ਦਮਨ ਨਾਲ ਕੰਮ ਕਰਕੇ ਕਿੱਦਾਂ ਦਾ ਐਕਸਪੀਰੀਅੰਸ ਸੀ? ਜਪਜੀ ਖਹਿਰਾ ਨਾਲ ਮੈਂ ਪਹਿਲਾਂ ਵੀ ਕੰਮ ਕੀਤਾ ਹੋਇਆ, ਸ਼ੀ ਇਜ਼ ਬ੍ਰਿਲੀਅੰਟ ਐਕਟਰਸ, ਬਹੁਤ ਸੋਹਣਾ ਕੰਮ ਕਰਦੇ ਨੇ, ਸੈੱਟ 'ਤੇ ਬੜੇ ਕੋਆਪਰੇਟਿਵ ਹੈ, ਕਦੇ ਕੋਈ ਤੰਗੀ ਤੁਰਸ਼ੀ ਨਹੀਂ ਉਹਨਾਂ ਨੇ ਆਉਣ ਦਿੱਤੀ, ਬਿਜਲੀ ਮੋਸਟਲੀ ਕਲਾਕਾਰਾਂ ਨਾਲ ਕਈ ਵਾਰੀ ਆ ਜਾਂਦੀ ਹੈ, ਤਾਂ ਉਹਨਾਂ ਨੇ ਆਪਣਾ ਪਾਰਟ ਬਹੁਤ ਅੱਛਾ ਅਦਾ ਕੀਤਾ, ਔਰ ਇੱਕ ਸਿਚੁਏਸ਼ਨ ਆਉਂਦੀ ਜਿਹਦੇ ਵਿੱਚ ਇੱਕ ਆਈਟਮ ਸੌਂਗ ਵੀ, ਉਹ ਵੀ ਜਪਜੀ ਖਹਿਰਾ 'ਤੇ ਫਿਲਮਾਇਆ ਗਿਆ ਆਈਟਮ ਸੌਂਗ। ਔਰ ਦਮਨ, ਤੁਹਾਨੂੰ ਪਤਾ ਕਿ ਉਹ ਆਪਣੇ ਆਪ ਨੂੰ ਪਹਿਲਾਂ ਹੀ ਸਾਬਿਤ ਕਰ ਚੁੱਕਿਆ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਜੀ ਦੇ ਬਚਪਨ ਦਾ ਰੋਲ ਕਰਕੇ, ਹੀ ਇਜ਼ ਵੈਰੀ ਗੁੱਡ। ਉਹਨੇ ਇਹਦੇ ਵਿੱਚ ਵੀ ਇਹ ਸਾਬਤ ਕਰ ਦਿੱਤਾ ਕਿ ਜੋ ਚੀਜ਼ ਉਹਨੂੰ ਦੱਸੀ ਜਾਵੇ, ਜੋ ਤੋਂ ਐਕਸਪੈਕਟ ਕੀਤਾ ਜਾਵੇ, ਉਹਦੇ ਨਾਲੋਂ ਜ਼ਿਆਦਾ ਡਿਲੀਵਰ ਕਰਦਾ। ਦੇਖੋ ਜੀ, ਜਪਜੀ ਜੀ ਨਾਲ ਮੈਂ ਬਹੁਤ ਪਹਿਲਾਂ ਕੰਮ ਕਰ ਚੁੱਕਿਆ ਕਈ ਫਿਲਮਾਂ ਦੇ ਵਿੱਚ, ਪਰ ਇਹਦੇ ਵਿੱਚ ਮੇਰਾ ਕੋਈ ਉਹਨਾਂ ਨਾਲ ਕੋਈ ਹੈ ਨਹੀਂ ਸੀ, ਮੇਰਾ ਘੁੱਗੀ ਭਾਅ ਜੀ ਦੇ ਨਾਲ ਹੀ ਸੀਗਾ ਜ਼ਿਆਦਾ, ਅਤੇ ਛੋਟਾ ਬੱਚਾ ਜਿਹੜਾ ਬੇਟਾ
और इन्ना फायर है वो इन्ना मतलब कमाल की मतलब रूह फूकी उन्हें एक्टिंग के और आने वाले समय का बहुत बड़ा स्टार है इज अ फैंटास्टिक एक्टर सुगुरप्रीत जी सानू अपने आने वाले प्रोजेक्ट्स बारे दस दो बस मेरा फोकस तो इस वे सानू मनजीत सिंह के पर उस तो पहला एक बड़ी खूबसूरत फिल्म साड़ी 5 अक्टूबर लग रही है अफसर अच्छा तरसेम जसड़ उन्होंने जिद काम किया और अफसर तो बाद साड़ी आनी सानू मनजीत सिंह उदू अगले वीक आएगी साड़ी फिल्म आटे की चिड़ी जिसे नीरू बाजवा तो अमृत मान लीड कर रहे हैं उस मेरा पोर्शन जोड़ा वो कैनेडा के शूट होया और उस तो बाद कई ने रेडी ने जी मंजे बिस्तरे 2 भी रेडी है उस तो बाद साड़ी उड़ा अड़ा भी रेडी है होर भी शूटिंग चल रही है आने वाली कई फिल्म ने जी हूँ इसे इसे महीने के मेरे ख्याल 5-6 फिल्म हो जाएगी जी जिदे अफसर मूवी है जी सन ऑफ मनजीत सिंह है फिर रांझा रिफ्यूजी है तो आटे की चिड़ी है तो काफ़ी फिल्म ने जी ਸੁਗੁਰਪ੍ਰੀਤ ਜੀ ਆਹ ਸਭ ਦੇਖ ਕੇ ਨਾ ਆਈ ਫੀਲ ਲਾਈਕ ਯੂ ਆਰ ਅ ਵੈਰੀ ਗੁੱਡ ਮੈਨੇਜਰ ਯੂ ਨੋ ਵਾਈ ਜੀ ਬਿਕਾਜ਼ ਤੁਸੀਂ ਮੈਨੂੰ ਦੱਸੋ 1 ਸਾਲ 'ਚ ਕਿੰਨੀਆਂ ਫਿਲਮਾਂ ਕਰਦੇ ਹੋ ਜਿੰਨੀਆਂ ਕੁ ਕਰ ਸਕਦਾ ਜੀ 2018 'ਚ ਕਿੰਨੀਆਂ ਕੀਤੀਆਂ ਤੁਸੀਂ ਮੇਰੀਆਂ ਇਸ ਸਾਲ ਦੇ ਵਿੱਚ 14 ਫਿਲਮਾਂ ਰਿਲੀਜ਼ ਹਾਊ ਡੂ ਯੂ ਮੈਨੇਜ ਟਾਈਮ ਕਰਨਾ ਪੈਂਦਾ ਜੀ ਕੈਲਕੂਲੇਸ਼ਨਾਂ ਲਾਉਣੀਆਂ ਪੈਂਦੀਆਂ ਹੁਣ ਮੈਂ ਅੱਜ ਵੀ ਰਾਤ ਗੰਗਾਨਗਰ ਸ਼ੂਟਿੰਗ ਕਰ ਰਿਹਾ ਸੀ ਆ ਕੇ ਪਹਿਲਾਂ ਆਪਣੇ ਕੋਈ 1-2 ਪਰਸਨਲ ਕੰਮ ਸੀ ਉਹ ਕੀਤੇ ਫਿਰ ਪ੍ਰੈਸ ਕਾਨਫਰੰਸ ਸੀ ਫਿਰ ਇੰਟਰਵਿਊਜ਼ ਕੀਤੀਆਂ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ ਇਸ ਤੋਂ ਬਾਅਦ ਕਿੱਟੀ ਪਾਰਟੀ ਫਿਲਮ ਦੀ ਸ਼ੂਟਿੰਗ ਹੈ ਸ਼ੂਟਿੰਗ ਤੋਂ ਬਾਅਦ ਮੈਂ ਫਿਰ ਰਾਤੋਂ ਰਾਤ ਗੰਗਾਨਗਰ ਚਲੇ ਜਾਣਾ ਸੋ ਇਦਾਂ ਹੀ ਆਲ ਸ਼ੈਡਿਊਲ ਬਸ ਹਾਂਜੀ ਬਾਕੀ ਸਾਡੀ ਸਨ ਆਫ ਮਨਜੀਤ ਸਿੰਘ ਫਿਲਮ ਹੈ ਜਿਹੜੀ ਜਿਹਦਾ ਟ੍ਰੇਲਰ ਹੀ ਕਮਾਲ ਹੈ ਉਹ ਫਿਲਮ ਕੀ ਹੋਣੀ ਆ ਪਤਾ ਲੱਗ ਜਾਂਦਾ ਨਾ ਕਹਿੰਦਾ ਪਿੰਡ ਦਾ ਤਾਂ ਗਹਾਰਿਆਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਜੇ ਪਰਾਲੀ ਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਇਹਦੇ 'ਚ ਕਿੰਨੇ ਕੁ ਬੰਦਿਆਂ 'ਚ ਦਮ ਹੈ ਇਹਨਾਂ 'ਚ ਹੈ ਨਾ ਵੀ ਕਿੰਨੇ ਕੁ ਸਾਊਂਡ ਨੇ ਅਤੇ ਉਹ ਸਾਡੀ ਫਿਲਮ ਦਾ ਟ੍ਰੇਲਰ ਤੋਂ ਹੀ ਪਤਾ ਲੱਗ ਗਿਆ ਜੀ ਕਿ ਬਹੁਤ ਖੂਬਸੂਰਤ ਫਿਲਮ ਬਣਾਈ ਹੈ ਗਰੋਵਰ ਜੀ ਨੇ ਔਰ ਘੁੱਗੀ ਭਾਅ ਜੀ ਲੀਡ ਕਰ ਰਹੇ ਨੇ ਔਰ ਕਮਾਲ ਦਾ ਸਬਜੈਕਟ ਹੈ ਔਰ ਕਮਾਲ ਦਾ ਉਹਨਾਂ ਨੇ ਕੰਮ ਤਾਂ ਸਾਨੂੰ ਕੈਂਟ ਪੰਜਾਬ ਦੇਖਦੇ ਆਡੀਅੰਸ ਨੂੰ ਇੰਨਾ ਦੱਸ ਦਿਓ ਕਿ ਉਹਨਾਂ ਨੂੰ ਸਨ ਆਫ ਮਨਜੀਤ ਸਿੰਘ ਕਿਉਂ ਦੇਖਣ ਜਾਣਾ ਚਾਹੀਦਾ ਕੈਂਟ ਪੰਜਾਬ ਜਿਹੜੇ ਸਾਡੇ ਦੇਖ ਰਹੇ ਨੇ ਦਰਸ਼ਕ ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਪਹਿਲੀ ਗੱਲ ਤਾਂ ਪੋਸਟਰ ਦੇਖ ਲਓ ਤੁਹਾਨੂੰ ਆ ਪੋਸਟਰ ਦੇਖ ਕੇ ਫਿਲਮ ਦੇਖਣ ਜਾਣਾ ਚਾਹੀਦਾ ਫਿਰ ਤੁਸੀਂ ਟ੍ਰੇਲਰ ਦੇਖਿਆ ਟ੍ਰੇਲਰ ਦੇ ਵਿੱਚ ਅਗਰ ਕਨਵਿਕਸ਼ਨ ਹੈ ਤਾਂ ਤੁਹਾਨੂੰ ਜ਼ਰੂਰ ਦੇਖਣ ਜਾਣਾ ਚਾਹੀਦਾ ਔਰ ਤੀਸਰਾ ਰੀਜ਼ਨ ਮੈਂ ਦੱਸ ਦਿੰਦਾ ਕਿ ਟ੍ਰੇਲਰ ਜਿਹੜਾ ਤੁਸੀਂ ਦੇਖਿਆ ਉਹ ਸਿਰਫ 10% ਹੈ ਫਿਲਮ ਦਾ ਅਸੀਂ 90% ਚੀਜ਼ ਲੁਕੋ ਕੇ ਰੱਖੀ ਕਿਉਂਕਿ ਉਹਦੇ 'ਚ ਇੱਕ ਸ਼ਾਟ ਵੀ ਲੱਗ ਜਾਂਦਾ ਫਿਲਮ ਰਿਵੀਲ ਹੋ ਜਾਣੀ ਸੀ ਤੁਸੀਂ ਟ੍ਰੇਲਰ ਦੇਖ ਕੇ ਜਿੰਨੇ ਗਦਗਦ ਹੋਏ ਹੋ ਇਹ ਤੁਸੀਂ ਮੰਨ ਕੇ ਚੱਲੋ ਕਿ ਇਸ ਤੋਂ ਬਾਅਦ ਤੁਸੀਂ ਫਿਲਮ ਦੇਖ ਕੇ ਸ਼ਾਇਦ ਤੁਹਾਡੇ ਕੋਲ 10 ਮਿੰਟ ਸੀਟਾਂ ਤੋਂ ਉੱਠਿਆ ਨਹੀਂ ਜਾਏਗਾ ਔਰ ਇੱਕ ਮੈਂ ਗਰੰਟੀ ਲੈਂਦਾ ਤੁਹਾਡੀ ਕਿ ਤੁਸੀਂ 10% ਲੋਕ ਹੋਣਗੇ ਜਿਹੜੇ ਇੰਟਰਵਲ ਦੇ ਵਾਸ਼ਰੂਮ ਜਾਂ ਬਾਹਰ ਜਾਣਗੇ 90% ਦਰਸ਼ਕ ਕੁਰਸੀ ਤੋਂ ਨਹੀਂ ਉੱਠਣਗੇ ਕਿਤੇ ਸ਼ੁਰੂ ਨਾ ਹੋ ਜਾਏ ਦੇਖੋ ਜੀ ਇਹ ਜਿਹੜੀ ਫਿਲਮ ਹੈ ਘਰ ਘਰ ਦੀ ਕਹਾਣੀ ਹੈ ਸਨ ਆਫ ਮਨਜੀਤ ਸਿੰਘ ਕਿਉਂਕਿ ਹਰ ਬਾਪ ਬੇਟੇ ਦੀ ਕਹਾਣੀ ਹੈ ਕਿਉਂਕਿ ਅਸੀਂ ਕੁਛ ਬੇਟੇ ਨੂੰ ਹੋਰ ਕਹਿੰਦੇ ਹਾਂ ਬੇਟਾ ਕੁਛ ਹੋਰ ਕਰਨਾ ਚਾਹੁੰਦਾ ਸੋ ਤੁਹਾਨੂੰ ਇਸੇ ਕਰਕੇ ਜ਼ਰੂਰ ਦੇਖਣੀ ਚਾਹੀਦੀ ਕਿ ਤੁਹਾਡੇ ਬੱਚਿਆਂ ਨੂੰ ਕੀ ਬਣਨਾ ਚਾਹੀਦਾ ਬੱਚਿਆਂ ਨੂੰ ਮਤਲਬ ਧੱਕੇ ਨਾਲ ਕੋਈ ਕੰਮ ਕਰਾਉਣਾ ਚਾਹੁੰਦਾ ਚਾਹੁੰਦੇ ਹੋ ਜਾਂ ਬੱਚੇ ਦੀ ਜਿੱਧਰ ਲਗਨ ਹੈ ਉੱਧਰ ਕੰਮ ਕਰਾਈਏ ਬੱਚੇ ਉਸ ਲਾਈਨ ਦੇ ਵਿੱਚ ਠੀਕ ਹੈ ਜੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਥੈਂਕ ਯੂ ਸਰ ਆਲ ਦੀ ਬੈਸਟ ਫੋਰ ਯੂਅਰ ਸਨ ਆਫ ਮਨਜੀਤ ਸਿੰਘ ਥੈਂਕ ਯੂ ਜਿੰਨੇ ਵੀ ਆਮ ਆਦਮੀ ਪਾਰਟੀ ਥੈਂਕ ਯੂ ਬ੍ਰਦਰ ਥੈਂਕ ਯੂ ਮੈਂ ਥੈਂਕ ਯੂ ਸਤਿ ਸ਼੍ਰੀ ਅਕਾਲ ਰਾਤ ਸੁਦੇ ਰੱਬਾ ਤੂੰ ਰਾਤ ਸੁਦੇ